So, hello dear students, myself Dr. Amritpal Singh and I welcome you all on this online learning platform. So, aaj de assi lecture de vich jo padhan ja rahe haan, so that is the problem related with the calendars. So, jis tarah ki sanu pata hai ki bahut sare jehde bacche aa unhan nu calendar de jehde sawal aa unhan nu solve karan de vich exam de vich bahut sariyan problems aandiyan han and it is quite a tedious task for some students and it is kai bari bacche jehde aa bahut sara time jehda aa इदां दे जिहड़े सवालों दे विच वेस्ट कर देंदे आ। अज मैं तुहानूं दस्सांगा कि किस तरह तुसीं टिप्स एंड ट्रिक्स दे थ्रू जिहड़ा आ इह इदां दे क्वेश्चन नूं ईजीली सोल्व कर सकते हैं। ठीक है, सो सब तो पहले तुसीं जिहड़े दो जां तीन जिहड़ियां गल्लां आ उहनां नूं ध्यान दे विच रखणा आ कि जिस तरह साडे कोल दो तरह दे ईयर हुंदे आ। सो वन इज़ ऑर्डनरी ईयर, दूसरा आ जिहनूं आपां कह दिंदे आ लीप ईयर। ठीक है ना, हुण ऑर्डनरी ईयर जिहड़ा आ उहदे विच आपां नूं पता आ कि साडे कोल 365 दिन होंगे आ। सो 365 दिन आप किस तरह कैलकुलेट करते हैं कि जिन्ना समा जिहड़ा आ धरती सूरज के दुआले पूरा चक्कर करन दे विच लांदी आ। ठीक है ना, सो उन्हूं आप की कह दें, सो दैट इज़ 365 डेज। बट एग्जैक्ट दे विच जिहड़ा ए पूरे पूरे 365 साल नहीं बनते, ये बनते हैं 365 दिन ते 6 घंटे। ठीक है ना, हुण ये जो 4 साल बाद जो 6 घंटे ऐड हो के दूसरे साल भी 6 आवर्स ऐड हो जाएंगे, थर्ड ईयर के भी 6 आवर्स, फोर्थ ईयर के भी 6 आवर ऐड हो के, सो इट बिकम्स 24 आवर्स, सो दैट बिकम्स ए कंप्लीट डे। सो दैट्स वाई असी जिहड़ा कहने कि जिहड़ा हर 4 साल बाद जिहड़ा आ वो एक लीप ईयर जिहड़ा उहनूं आपां कंसीडर करते हैं, बिकॉज उहदे विच की आ 365 दे नाल एक पूरा दा पूरा जिहड़ा दिन आ दैट इज़ इक्वल टू 24 आवर वो ऐड हो जाता है। सो जिदे करके आप कह दें कि लीप ईयर के 366 दिन होंगे। ठीक है ना, हुण सीधी सीधी गल जे आप याद करिए कि एक ऑर्डनरी डे दे एक ऑड डे होंगे। ठीक है ना, तो एक लीप ईयर के क्योंकि एक दिन ऐड हो गया दा मतलब लीप ईयर के दो ऑड डे जिहड़े आ उन्होंने आप कंसिडर करते हैं। हुण ऑड डे दे मतलब ऑड डे का मतलब की हैगा आ कि जदों भी आपां इदां दीआं जिहड़ीआं प्रॉब्लम्स कैलकुलेट करनियां आ, सो उहदे विच आपां नूं एट दी एंड आपां इही फाइंड आउट करना आ कि किन्ने ऑड डे आ रहे आ। सो फॉर एग्जाम्पल मैं तुहानूं कह दिंदा कि 15 अगस्त 1947 नूं जिहड़ा आ उह की वार होएगा जां उस दिन की डे होएगा। सो उस केस दे विच जे इदां दी प्रॉब्लम नूं मैं एट दी एंड मैं किस कंकलूजन ते पहुँचदा आ कि 15 अगस्त 1947 नूं किन्ने ऑड डे बनते आ। ठीक है ना, सो इस ऑड डे नूं जे आपां कैलकुलेट कर लीए फिर उस दे उस नूं आपां दस सकते हैं कि उस दिन जिहड़ा आ की वार होएगा। हुण ऑड डे दी जिहड़ी नूं आपां किद्दां जिहड़ी आ उहनूं पहचान करते हैं कि जे ते साडियां कैलकुलेशनस दे विच 0 ऑड डे आ रहा आ सो इहदा मतलब उस दिन की आ संडे आ, जे 1 ऑड डे आ रहा आ मंडे आ। सो सिमिलरली जे साडे कोल 4 आ रहा आ उस दिन जिहड़ा आ थर्सडे जां वीरवार होएगा, जे 6 ऑड डे आ रहे आ तो उस दिन सैटरडे होएगा। तो इस दे विच मैं तुहानूं दसना चाहना है कि जिहड़ा साडा इह हफ्ता हुंदा आ उह 7 दिनां दा हुंदा आ, सो दैट इज़ आफ्टर द कंप्लीशन ऑफ 7 डेज। सो 7 दिनां बाद जिहड़ा आ उह सेम वार जिहड़ा आ उह रिपीट हो जांदा आ। सो जे साडे कोल 7 तों वध जिहड़ियां कैलकुलेशनस दे विच रिजल्ट आ रहा आ तो उहनूं फिर आपां की करदे आ उहनूं आपां 7 दे नाल जिहड़ा डिवाइड करके उहदे तों आपां जिहड़े आ एग्जैक्ट नंबर ऑफ ऑड डेज जिहड़े आ विच लाइज इन दिस रेंज 0 to 6 उन्हों आपां कैलकुलेट करके वो दस सकते हैं कि किन्ने जिहड़े आ साडा ऑड डेज है तो उहदे तों साडा उस दिन की वार होएगा। ठीक है, सो इहदे विच दो जिहड़े एक ते इंपोर्टेंट रूल आ, दूसरा जिहड़ा ट्रिक दे नाल तुसीं याद कर सकते हैं। सो इहदे विच तुसीं की देखना आ, सब तो पहले तो तुसीं पहचान करनी आ कि कोई भी जिहड़ा साल आ वह लीप ईयर है या ऑर्डनरी ईयर है। फॉर एग्जाम्पल जे मैं इत्थे 1985 की गल करा, सो इहदे विच मैं उहनूं की करदा आ कि मैं उहनूं सिंपल 4 दे नाल डिवाइड करके देख लैंदा, 4 चौके 16 3 आ गया, 9 चौका 36 2 25। सो 25 इज़ नॉट कंप्लीटली डिविजिबल बाय 4, सो यदा मतलब 1985 जिहड़ा आ वो लीप ईयर नहीं है। सो यदा मतलब की आ कि नॉन लीप ईयर या ऑर्डनरी ईयर दे विच की आ उहनूं आपां एक ऑड डे जिहड़ा उस साल दे विच होएगा। हुण जदों आपां सेंचुरी की गल करनी आ
ਸੋ ਉਸ ਕੇਸ ਦੇ ਵਿੱਚ ਜਿਹੜਾ ਆਪਾਂ ਉਹਨਾਂ ਨੂੰ 4 ਦੇ ਨਾਲ ਡਿਵਾਈਡ ਨਹੀਂ ਕਰਨਾ, ਸੋ ਆਪਾਂ ਸੈਂਚਰੀ ਨੂੰ ਹਮੇਸ਼ਾ 400 ਦੇ ਨਾਲ ਡਿਵਾਈਡ ਕਰਨਾ ਹੈ। ਸੋ ਇੱਥੇ ਇੱਕ ਗੱਲ ਧਿਆਨ ਦੇਣ ਯੋਗ ਹੈ ਕਿ ਜਿਹੜਾ ਈਅਰ ਆ ਦੈਟ ਇਜ਼ ਡਿਵਾਈਡਡ ਬਾਈ 4 ਇਨ ਆਰਡਰ ਟੂ ਫਾਈਂਡ ਆਊਟ ਔਰ ਏ ਲੀਪ ਔਰ ਡੇ ਫਾਈਂਡ ਆਊਟ ਕਰਨ ਦੇ ਲਈ, ਜਦਕਿ ਜਿਹੜੀ ਸੈਂਚਰੀ ਆ ਉਹਨੂੰ ਆਪਾਂ 400 ਦੇ ਨਾਲ ਡਿਵਾਈਡ ਕਰਕੇ ਉਹਦੇ ਔਰ ਡੇ ਫਾਈਂਡ ਆਊਟ ਕਰ ਸਕਦੇ ਹਾਂ। ਸੋ ਇਹ ਤੋਂ ਕੀ ਪਤਾ ਲੱਗਦਾ ਹੈ ਕਿ ਹਰ 100 ਸਾਲ ਜਿਹੜਾ ਆ ਐਵਰੀ 100 ਈਅਰ ਇਜ਼ ਨੋਟ ਏ ਲੀਪ ਈਅਰ। ਸੋ ਐਵਰੀ 100 ਈਅਰ ਇਜ਼ ਨੋਟ ਏ ਲੀਪ ਈਅਰ, ਠੀਕ ਹੈ ਨਾ। ਕਿਉਂਕਿ ਜੇ ਮੈਂ ਤੁਹਾਨੂੰ ਇੱਥੇ ਦੇਖਾਂ ਕਿ ਜਿਹੜਾ 1900 ਆ, ਸੋ 1900 ਨੂੰ ਜਿਹੜਾ ਆ ਪੂਰੀ ਪੂਰੀ ਸਦੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਸੋ 1900 ਨੂੰ ਜੇ ਮੈਂ 400 ਦੇ ਨਾਲ ਡਿਵਾਈਡ ਕਰਦਾ ਹਾਂ ਤਾਂ ਇਹ ਪੂਰਾ ਪੂਰਾ ਡਿਵੀਜ਼ੀਬਲ ਨਹੀਂ ਹੁੰਦਾ। ਸੋ ਇਹਦਾ ਮਤਲਬ ਕੀ ਆ ਕਿ 1900 ਜਿਹੜਾ ਆ ਉਹ ਲੀਪ ਈਅਰ ਨਹੀਂ ਹੈ। ਇਸੇ ਤਰ੍ਹਾਂ ਹੀ ਜਿਹੜੇ ਸਾਡੀ ਕੋਲ ਸਦੀ ਜਿਹੜੀ ਆ ਉਹ ਜਿਹੜੀ 400 ਦੇ ਨਾਲ ਪੂਰੀ ਪੂਰੀ ਡਿਵੀਜ਼ੀਬਲ ਨਹੀਂ ਹੈ ਉਹਨਾਂ ਨੂੰ ਆਪਾਂ ਸਦੀ ਨਹੀਂ ਕੰਸਿਡਰ ਕਰਾਂਗੇ। ਸੋ ਜਿਹੜੇ ਡਿਵੀਜ਼ੀਬਲ ਹੈਗੇ ਆ ਉਹਨਾਂ ਦੇ ਵਿੱਚ ਕਿਹੜੇ ਕਿਹੜੇ ਡਿਵੀਜ਼ੀਬਲ ਹੈਗੇ ਆ, ਉਹਨਾਂ ਦੇ ਵਿੱਚ ਜਿਵੇਂ 2000 ਸੰਨ ਹੈਗਾ, 2400 ਸੰਨ ਆ। ਸੋ ਉਹ ਜਿਵੇਂ ਫਾਰ ਐਗਜ਼ਾਮਪਲ 400, 800, 1200, 1600, ਇਹ ਸਾਰੇ ਸਾਰੇ ਜਿਹੜੇ 400 ਦੇ ਨਾਲ ਡਿਵੀਜ਼ੀਬਲ ਆ ਇਹ ਜਿਹੜੇ ਆ ਇਹਨਾਂ ਨੂੰ ਆਪਾਂ ਲੀਪ ਈਅਰ ਕੰਸਿਡਰ ਕਰਨਾ ਆ। ਜਾਂ ਸਿੱਧਾ ਸਿੱਧਾ ਤੁਸੀਂ ਯਾਦ ਰੱਖ ਸਕਦੇ ਹਾਂ ਕਿ ਸਦੀ ਜਿਹੜੀ ਆ ਉਹ 400 ਸਾਲਾਂ ਬਾਅਦ ਲੀਪ ਜਿਹੜੀ ਲੀਪ ਈਅਰ ਕੰਸਿਡਰ ਹੁੰਦੀ ਆ, ਅਤੇ ਜਿਹੜਾ ਆਪਾਂ ਜੇ ਈਅਰ ਵਾਈਜ਼ ਕੈਲਕੂਲੇਟ ਕਰਨਾ ਹੈ ਤਾਂ ਫਿਰ ਉਹਨੂੰ ਆਪਾਂ 4 ਦੇ ਨਾਲ ਡਿਵਾਈਡ ਕਰਕੇ ਦੱਸ ਸਕਦੇ ਹਾਂ ਕਿ ਉਹ ਜਿਹੜਾ ਲੀਪ ਈਅਰ ਹੈ ਜਾਂ ਆਰਡੀਨਰੀ ਈਅਰ ਹੈ। ਹੁਣ ਥੋੜ੍ਹਾ ਜਿਹਾ ਇਹਦੇ ਵਿੱਚ ਤੁਹਾਨੂੰ ਮੈਂ ਟ੍ਰਿਕ ਦੇਵਾਂਗਾ ਕਿ ਤੁਸੀਂ ਜਿਹੜਾ ਪਿਛਲੇ ਆਪਾਂ ਕਿਹਾ ਕਿ 400 ਸਾਲਾਂ ਬਾਅਦ ਜਿਹੜਾ ਲੀਪ ਈਅਰ ਆਉਂਦਾ ਆ ਹੁਣ ਉਹ ਕਿਸ ਤਰ੍ਹਾਂ ਆਉਂਦਾ ਆ ਕਿ ਜੇ ਮੈਂ 100 ਸਾਲਾਂ ਦਾ ਜਿਹੜਾ ਕੈਲਕੂਲੇਟ ਕਰਾਂ ਕਿ ਕਿੰਨੇ ਔਡ ਡੇਜ਼ ਆਉਂਦੇ ਆ। ਜਿਸ ਤਰ੍ਹਾਂ ਆਪਾਂ ਤੁਹਾਨੂੰ ਕਿਹਾ ਕਿ ਇੱਕ ਆਰਡੀਨਰੀ ਡੇ ਆਰਡੀਨਰੀ ਈਅਰ ਦੇ ਵਿੱਚ ਇੱਕ ਔਡ ਡੇ ਹੁੰਦਾ ਹੈ ਜਿਹਦੇ 'ਚ 365 ਦਿਨ ਹੁੰਦੇ ਆ, ਉਹ ਆਪਾਂ ਕੈਲਕੂਲੇਟ ਕਰ ਲਿਆ ਕਿ ਉਹਦੇ ਵਿੱਚ ਇੱਕ ਔਡ ਡੇ ਹੁੰਦਾ, ਠੀਕ ਹੈ ਨਾ। ਸੋ ਇਸੇ ਤਰ੍ਹਾਂ ਜੇ ਆਪਾਂ 100 ਸਾਲਾਂ ਦਾ ਕੈਲਕੂਲੇਟ ਕਰਨਾ ਹੋਏ ਕਿ ਇੱਕ ਸੈਂਚਰੀ ਦੇ ਵਿੱਚ ਕਿੰਨੇ ਔਡ ਡੇ ਹੁੰਦੇ ਆ, ਸੋ ਦੈਟ ਇਜ਼ ਇਕੁਅਲ ਟੂ 5 ਔਡ ਡੇਜ਼। ਉਹਨੂੰ ਆਪਾਂ ਕਿਸ ਤਰ੍ਹਾਂ ਕੈਲਕੂਲੇਟ ਕਰ ਸਕਦੇ ਹਾਂ ਕਿ ਫਾਰ ਐਗਜ਼ਾਮਪਲ 100 ਸਾਲਾਂ ਨੂੰ ਆਪਾਂ ਪਹਿਲੇ ਬ੍ਰੇਕਆਊਟ ਕਰਾਂਗੇ ਕਿ ਉਹਦੇ ਵਿੱਚ ਆਰਡੀਨਰੀ ਈਅਰ ਕਿੰਨੇ ਆ ਅਤੇ ਉਹਦੇ ਵਿੱਚ ਲੀਪ ਈਅਰ ਕਿੰਨੇ ਆ। ਹੁਣ ਇਹਦੇ ਵਿੱਚ ਥੋੜ੍ਹਾ ਜਿਹਾ ਦੇਖਿਓ ਕਿ ਐਵਰੀ 100th ਈਅਰ ਇਜ਼ ਨੋਟ ਅ ਲੀਪ ਈਅਰ, ਇਹਦਾ ਮਤਲਬ ਸਾਡੇ ਕੋਲ ਜੇ ਮੈਂ 100 ਨੂੰ ਪੂਰਾ ਪੂਰਾ 4 ਦੇ ਨਾਲ ਡਿਵਾਈਡ ਕਰਦਾ, ਕਈ ਵਾਰੀ ਬੱਚੇ ਕੀ ਗਲਤੀ ਕਰਦੇ ਆ ਉਹ ਕਹਿੰਦੇ ਆ ਕਿ ਉਹਦੇ ਵਿੱਚ 25 ਲੀਪ ਈਅਰ ਹੋਣਗੇ ਅਤੇ 75 ਆਰਡੀਨਰੀ ਜਿਹੜੇ ਆ ਈਅਰ ਹੋਣਗੇ, ਬਟ ਨਹੀਂ, ਜਿੱਦਾਂ ਕਿ ਤੁਹਾਨੂੰ ਮੈਂ ਕਿਹਾ ਕਿ 100 ਜਿਹੜਾ ਆ ਐਵਰੀ 100th ਈਅਰ ਇਜ਼ ਨੋਟ ਅ ਲੀਪ ਈਅਰ। ਸੋ ਇਹਦਾ ਮਤਲਬ 100 ਨੂੰ ਆਪਾਂ ਲੀਪ ਈਅਰ ਨਹੀਂ ਕੰਸਿਡਰ ਕਰਨਾ। ਸੋ ਉਹਦੇ ਵਿੱਚ ਕੀ ਆ ਕਿ 76 ਆਰਡੀਨਰੀ ਈਅਰ ਹੋਣਗੇ ਅਤੇ 24 ਲੀਪ ਈਅਰ ਹੋਣਗੇ। ਹੁਣ ਇਹਨਾਂ ਨੂੰ ਸੈਪਰੇਟ, ਜਿਵੇਂ ਕਿ ਸਾਨੂੰ ਪਤਾ ਹੈ ਕਿ ਆਰਡੀਨਰੀ ਈਅਰ ਦੇ ਵਿੱਚ ਇੱਕ ਔਡ ਡੇ ਹੁੰਦਾ ਹੈ, ਸੋ ਉਹਨੂੰ ਮੈਂ 76 ਨੂੰ 1 ਦੇ ਨਾਲ ਮਲਟੀਪਲਾਈ ਕਰਾਂਗਾ ਅਤੇ 24 ਜਿਹੜੇ ਲੀਪ ਈਅਰ ਆ ਉਹਨਾਂ ਨੂੰ ਮੈਂ 2 ਦੇ ਨਾਲ ਮਲਟੀਪਲਾਈ ਕਰਾਂਗਾ। ਸੋ ਦੋਨਾਂ ਨੂੰ ਜਦੋਂ ਮੈਂ ਐਡ ਕਰਾਂਗਾ ਤਾਂ ਮੇਰੇ ਕੋਲ ਕੀ ਆ ਰਿਹਾ ਹੈ ਕਿ 100 ਸਾਲਾਂ ਦੇ ਵਿੱਚ ਸਾਡੇ ਕੋਲ 124 ਔਡ ਡੇ ਬਣ ਰਹੇ ਆ। ਹੁਣ ਜਿਸ ਤਰ੍ਹਾਂ ਤੁਹਾਨੂੰ ਮੈਂ ਦੱਸਿਆ ਕਿ ਹਰ 7 ਦਿਨਾਂ ਦੇ ਬਾਅਦ ਜਿਹੜਾ ਆ ਉਹ ਡੇ ਫਿਰ ਜਿਹੜਾ ਆ ਰਿਪੀਟ ਹੋ ਜਾਂਦਾ ਆ। ਸੋ ਮੈਂ ਕੀ ਕਰਾਂਗਾ, 124 ਨੂੰ 7 ਦੇ ਨਾਲ ਡਿਵਾਈਡ ਕਰ ਦਾਂਗਾ। 7 × 7 5 ਬਚਿਆ, 7 × 7 49, ਫਿਰ 5 ਬਚ ਗਏ। ਸੋ ਇਹਦਾ ਮਤਲਬ ਕੀ ਆ ਕਿ ਮੇਰੇ ਕੋਲ 124 ਦਿਨ ਆ ਉਹ ਕਿਹਦੇ ਬਰਾਬਰ ਆ, ਦੈਟ ਇਜ਼ ਇਕੁਅਲ ਟੂ 17 ਵੀਕਸ ਅਤੇ 5 ਔਡ ਡੇਜ਼ ਦੇ ਬਰਾਬਰ ਆ, ਕਿਉਂਕਿ 17 ਵੀਕਸ ਤਾਂ ਪੂਰੇ ਪੂਰੇ ਕੈਂਸਲ ਹੋ ਗਏ। ਸੋ ਇਹਦਾ ਮਤਲਬ ਆ ਮੇਰੇ ਕੋਲ 100 ਸਾਲਾਂ ਦੇ ਵਿੱਚ ਕਿੰਨੇ ਔਡ ਡੇਜ਼ ਆਏ, ਦੈਟ ਇਜ਼ ਇਕੁਅਲ ਟੂ 5 ਔਡ ਡੇਜ਼, ਠੀਕ ਆ। ਸੋ ਇਹ ਗੱਲ ਨੂੰ ਥੋੜ੍ਹਾ ਤੁਸੀਂ ਧਿਆਨ ਦੇਣਾ ਹੈ ਜਾਂ ਇਹਨੂੰ ਯਾਦ ਰੱਖ ਸਕਦੇ ਹਾਂ। ਸੋ ਇਸੇ ਤਰ੍ਹਾਂ ਹੀ ਤੁਸੀਂ 200 ਸਾਲਾਂ ਬਾਅਦ ਦੱਸ ਸਕਦੇ ਹਾਂ ਕਿ ਨੰਬਰ ਆਫ ਔਡ ਡੇਜ਼ ਇਨ 200 ਈਅਰਸ। ਸੋ ਜਿਸ ਤਰ੍ਹਾਂ 100 ਸਾਲਾਂ ਦੇ ਵਿੱਚ ਸਾਨੂੰ ਪਤਾ ਆ 505 ਔਡ ਡੇ ਹੁੰਦੇ ਆ, ਸੋ ਇਸੇ ਤਰ੍ਹਾਂ ਹੀ 200 ਸਾਲਾਂ ਦੇ ਵਿੱਚ ਕਿੰਨੇ ਹੋਣਗੇ, 5 × 2 ਦੈਟ ਇਜ਼ ਇਕੁਅਲ ਟੂ 10 ਔਡ ਡੇਜ਼। ਹੁਣ ਇਹ ਨੰਬਰ 10 ਜਿਹੜਾ ਆ ਫਿਰ 7 ਤੋਂ ਵੱਧ ਗਿਆ, ਇਹਦਾ ਮਤਲਬ ਮੈਂ ਇਹਨੂੰ ਫਿਰ 7 ਨਾਲ ਡਿਵਾਈਡ ਕਰਾਂਗਾ। ਸੋ ਜਿੰਨਾ ਮੇਰਾ ਰਿਮਾਈਂਡਰ ਦੇ ਵਿੱਚ ਜਿਹੜਾ ਆ ਉਹ ਰਿਜ਼ਲਟ ਆ ਰਿਹਾ ਆ, ਸੋ ਉਹਨੇ ਮੇਰੇ ਜਿਹੜੇ ਆ ਔਡ ਡੇ ਹੋਣਗੇ। ਸੋ 200 ਸਾਲਾਂ ਬਾਅਦ ਜਿਹੜੇ ਆ ਉਹ ਕਿੰਨੇ ਔਡ ਡੇ ਹੋਣਗੇ, 3 ਔਡ ਡੇਜ਼ ਹੋਣਗੇ। ਸੋ ਇਸੇ ਤਰ੍ਹਾਂ ਹੀ 300 ਸਾਲਾਂ ਬਾਅਦ ਮੈਂ 100 ਦਾ ਕੈਲਕੂਲੇਟ ਕਰਕੇ ਉਹਨੂੰ 3 ਨਾਲ ਮਲਟੀਪਲਾਈ ਕੀਤਾ, ਸੋ ਦੈਟ ਇਜ਼ ਇਕੁਅਲ ਟੂ 15 ਔਡ ਡੇਜ਼। 15 ਨੂੰ ਫਿਰ ਮੈਂ ਜੇ ਡਿਵਾਈਡ ਕਰਾਂ 7 ਦੇ ਨਾਲ ਤਾਂ
ਬਾਕੀ ਕੀ ਬਚਦਾ ਆ 7 × 2 = 14 ਸੋ 1 ਮੇਰਾ ਜਿਹੜਾ ਆ ਰਿਮੈਂਡਰ ਦੇ ਵਿੱਚ ਬਚਦਾ ਆ ਸੋ ਇਹਦਾ ਮਤਲਬ ਕੀ ਆ ਕਿ 300 ਸਾਲਾਂ ਬਾਅਦ ਜਿਹੜੇ ਆ ਇੱਕ ਔਡ ਡੇ ਜਿਹੜਾ ਆ ਉਹਨੂੰ ਆਪਾਂ ਕੰਸਿਡਰ ਕਰਨਾ ਆ ਸੋ 400 ਸਾਲਾਂ ਬਾਅਦ ਜਿਸ ਤਰ੍ਹਾਂ ਤੁਹਾਨੂੰ ਮੈਂ ਕਿਹਾ ਕਿ ਸੈਂਚਰੀ ਜਿਹੜੀ ਆ ਉਹਨੂੰ ਆਪਾਂ 400 ਦੇ ਨਾਲ ਡਿਵਾਈਡ ਕਰਨਾ ਸੋ 400 ਨੂੰ ਮੈਂ ਜਦੋਂ 400 ਦੇ ਨਾਲ ਡਿਵਾਈਡ ਕਰਦਾ ਆ ਸੋ 400 ਜਿਹੜਾ ਆ ਦੈਟ ਇਜ਼ ਅ ਲੀਪ ਈਅਰ ਸੋ ਠੀਕ ਆ ਨਾ ਸੋ ਉਹਦੇ ਵਿੱਚ ਆਪਾਂ ਇੱਕ ਡੇ ਜਿਹੜਾ ਆ ਹੋਰ ਐਡ ਕਰ ਲੈਣਾ ਆ ਬਾਕੀ 400 ਸਾਲਾਂ ਦੇ ਵਿੱਚ ਸਾਨੂੰ ਪਤਾ ਕਿ 400 ਸਾਲਾਂ ਦੇ ਵਿੱਚ 5 × 4 20 ਸੋ 20 ਪਲੱਸ 21 ਜਿਹੜੇ ਔਡ ਡੇ ਆ ਗਏ 21 ਨੂੰ ਮੈਂ 7 ਦੇ ਨਾਲ ਡਿਵਾਈਡ ਕਰਦਾ ਹਾਂ ਅਤੇ ਦੈਟ ਇਜ਼ ਕੰਪਲੀਟਲੀ ਡਿਵਿਜ਼ੀਬਲ ਸੋ ਇਹਦਾ ਮਤਲਬ ਕੀ ਆ ਕਿ 400 ਸਾਲਾਂ ਬਾਅਦ ਜਿਹੜੇ ਆ ਸਾਡੇ ਕੋਲ 0 ਔਡ ਡੇ ਆ ਰਿਹਾ ਆ ਸੋ ਯਾਨੀ ਕਿ ਉਹ ਸੇਮ ਵਾਰ ਹੀ ਰਹੇਗਾ 0 ਦਾ ਮਤਲਬ ਕੀ ਹੈ ਕਿ ਜਿੰਨਾ 400 ਸਾਲ ਪਹਿਲੇ ਦਿਨ ਸੀਗਾ ਉਹ ਹੀ 400 ਸਾਲ ਬਾਅਦ ਜਿਹੜਾ ਦਿਨ ਹੋਏਗਾ ਸੋ ਇਸੇ ਤਰ੍ਹਾਂ ਹੀ 400 ਦੇ ਨਾਲ 800 ਸਾਲ ਜਿਹੜਾ ਆ ਉਹਦੇ ਵਿੱਚ ਵੀ 0 ਔਡ ਡੇ ਹੋਏਗਾ 1200 ਦੇ ਵਿੱਚ ਵੀ ਜਿਹੜਾ ਆ 0 ਔਡ ਡੇ ਹੋਏਗਾ 1600 ਦੇ ਵਿੱਚ ਵੀ 0 ਔਡ ਡੇ ਹੋਏਗਾ 2000 ਦੇ ਵਿੱਚ ਵੀ ਜਿਹੜਾ 0 ਔਡ ਡੇ ਹੋਏਗਾ ਹੁਣ ਇਹਦੇ ਵਿੱਚ ਤੁਸੀਂ ਦੋ ਚੀਜ਼ਾਂ ਜਿਹੜੀਆਂ ਧਿਆਨ ਦੇ ਵਿੱਚ ਰੱਖਣੀਆਂ ਆ ਕੁਐਸਚਨ ਕੀ ਆਉਂਦਾ ਆ ਕੁਐਸਚਨ ਜਾਂ ਸਾਨੂੰ 20ਵੀਂ ਸਦੀ ਦਾ ਪੁੱਛ ਸਕਦੇ ਆ ਜਾਂ 21ਵੀਂ ਸਦੀ ਦਾ ਫਾਰ ਐਗਜ਼ਾਮਪਲ ਜੇ ਸਾਨੂੰ ਪੁੱਛਿਆ ਆ ਕਿ 5 ਜਨਵਰੀ 1911 ਨੂੰ ਜਿਹੜਾ ਆ ਕੀ ਵਾਰ ਸੀ ਠੀਕ ਆ ਨਾ ਜਾਂ ਸਾਨੂੰ ਪੁੱਛ ਲੈਂਦੇ ਆ ਕਿ 5 ਜਨਵਰੀ 2011 ਨੂੰ ਜਿਹੜਾ ਆ ਉਹ ਕੀ ਵਾਰ ਸੀ ਸੋ ਇੱਦਾਂ ਦੇ ਜਿਹੜੇ ਤੁਸੀਂ ਕਿਸ ਤਰ੍ਹਾਂ ਕੈਲਕੂਲੇਟ ਕਰਨੇ ਆ ਸੋ ਇਹਨੂੰ ਤੁਸੀਂ 1911 ਆ ਇਹਨੂੰ ਤੁਸੀਂ ਦੋ ਹਿੱਸਿਆਂ ਦੇ ਵਿੱਚ ਬ੍ਰੇਕ ਕਰ ਲੈਣਾ ਸੋ ਇੱਕ ਕਰ ਲੈਣਾ 1900 + 11 ਈਅਰਸ ਸੋ ਇਸੇ ਤਰ੍ਹਾਂ ਜਿਹੜਾ 2000 ਆ ਇਹਨੂੰ ਤੁਸੀਂ ਕੀ ਕਰ ਲੈਣਾ 2000 + 11 ਈਅਰ ਠੀਕ ਆ ਨਾ ਹੁਣ 1900 ਦਾ ਸਾਨੂੰ ਪਤਾ ਹੈ ਕਿ 1900 ਦੇ ਵਿੱਚ ਕਿੰਨੇ ਔਡ ਡੇ ਆ ਰਹੇ ਆ ਦੈਟ ਇਜ਼ ਇਕੁਅਲ ਟੂ 1 ਔਡ ਡੇ ਉਹ ਕਿੱਦਾਂ ਕੈਲਕੂਲੇਟ ਕਰ ਸਕਦੇ ਹਾਂ ਕਿਉਂਕਿ 1600 ਸਾਨੂੰ ਪਤਾ ਹੈ ਦੈਟ ਇਜ਼ ਕੰਪਲੀਟਲੀ ਡਿਵਿਜ਼ੀਬਲ ਬਾਏ 400 ਸੋ 1600 ਸਾਲਾਂ ਦੇ ਵਿੱਚ ਕਿੰਨੇ ਔਡ ਡੇ ਆ 0 ਔਡ ਡੇ ਅਤੇ 300 ਸਾਲਾਂ ਦੇ ਵਿੱਚ ਜਿਹੜੇ ਆ ਕਿੰਨੇ ਔਡ ਡੇ ਆ ਰਹੇ ਆ 1600 + 300 ਦੈਟ ਇਜ਼ ਇਕੁਅਲ ਟੂ 1900 ਸੋ 300 ਸਾਲਾਂ ਬਾਅਦ ਸਾਡੇ ਕੋਲ ਕਿੰਨੇ ਔਡ ਡੇ ਆ ਰਹੇ ਆ 1 ਔਡ ਡੇ ਸੋ ਇਹਦਾ ਮਤਲਬ ਕੀ ਆ ਕਿ 1900 ਈਅਰਸ ਤੱਕ ਜਿਹੜੇ ਸਾਡੇ ਕੋਲ ਕਿੰਨੇ ਔਡ ਡੇ ਆਉਂਦੇ ਆ ਦੈਟ ਇਜ਼ ਇਕੁਅਲ ਟੂ 1 ਔਡ ਡੇ ਸੋ ਇਸੇ ਤਰ੍ਹਾਂ ਹੀ 2000 ਤੱਕ ਸਾਨੂੰ ਪਤਾ ਆ ਕਿ ਜਿਹੜੇ 400 ਦੇ ਨਾਲ ਪੂਰੇ ਪੂਰੇ ਡਿਵਿਜ਼ੀਬਲ ਆ ਉਹਦੇ ਵਿੱਚ 0 ਔਰਡਨਰੀ ਡੇ ਆ ਸੋ ਜੇ ਸਾਨੂੰ ਇੱਥੇ ਤੱਕ ਪਤਾ ਲੱਗ ਗਿਆ ਤਾਂ ਉਹ ਤੋਂ ਬਾਅਦ ਜਿਹੜੀ ਸਾਡੀ ਕੈਲਕੂਲੇਸ਼ਨ ਆ ਉਹਨੂੰ ਆਪਾਂ ਈਜ਼ਲੀ ਅੱਗੇ ਸੋਲਵ ਕਰ ਸਕਦੇ ਹਾਂ ਉਹ 11 ਸਾਲਾਂ ਦਾ ਕਿੱਦਾਂ ਕੈਲਕੂਲੇਟ ਕਰਨਾ ਆ ਜਾਂ ਇਹ ਵਾਲੇ 11 ਸਾਲਾਂ ਦਾ ਕਿੱਦਾਂ ਕੈਲਕੂਲੇਟ ਕਰਨਾ ਉਹ ਮੈਂ ਤੁਹਾਨੂੰ ਦੱਸ ਰਿਹਾ ਹੁਣੇ ਹੁਣ ਇਹਦੇ ਵਿੱਚ ਤੁਸੀਂ ਜਦੋਂ ਮੰਥ ਵਾਈਜ਼ ਕੈਲਕੂਲੇਟ ਕਰਨਾ ਆ ਫਾਰ ਐਗਜ਼ਾਮਪਲ ਜੇ ਮੈਨੂੰ ਪੁੱਛਿਆ ਗਿਆ ਕਿ 31 ਅਕਤੂਬਰ 2011 ਨੂੰ ਕੀ ਵਾਰ ਹੋਏਗਾ 2011 ਤੱਕ ਜਦੋਂ ਆਪਾਂ 2010 ਤੱਕ ਕੈਲਕੂਲੇਟ ਕਰ ਲਿਆ ਹੁਣ 2011 ਦੇ ਜਿਹੜੇ 1 ਜਨਵਰੀ ਤੋਂ ਲੈ ਕੇ 31 ਅਕਤੂਬਰ ਤੱਕ ਕਿੰਨੇ ਦਿਨ ਕਾਊਂਟ ਕਰਨੇ ਆ ਉਹ ਕਿੱਦਾਂ ਕਾਊਂਟ ਕਰ ਸਕਦੇ ਹਾਂ ਸੋ ਇਹਦੇ ਵਿੱਚ ਮੈਂ 3-3 ਮੰਥ ਦਾ ਜਿਹੜਾ ਸਾਈਕਲ ਆ ਉਹ ਲੈ ਕੇ ਆਇਆ ਤੁਹਾਡੇ ਸਾਹਮਣੇ ਸੋ ਇਹ ਤੁਸੀਂ 3-3 ਮੰਥ ਦੇ ਸਾਈਕਲ ਦੇ ਅਕੋਰਡਿੰਗਲੀ ਯਾਦ ਕਰ ਲੈਣੇ ਆ ਹੁਣ ਜਿਵੇਂ ਕਿ ਸਾਨੂੰ ਪਤਾ ਹੈ ਕਿ ਜਨਵਰੀ ਦੇ ਵਿੱਚ 31 ਦਿਨ ਹੁੰਦੇ ਆ ਸੋ 31 ਨੂੰ ਜੇ ਮੈਂ ਡਿਵਾਈਡ ਕਰਾਂ ਅਤੇ 28 ਤੱਕ ਤਾਂ ਜਿਹੜਾ 7 ਦੇ ਨਾਲ ਕੰਪਲੀਟਲੀ ਡਿਵਿਜ਼ੀਬਲ ਹੋ ਜਾਂਦਾ 7 × 4 = 28 ਬਾਕੀ ਰਿਮੈਂਡਰ ਕੀ ਬਚਦਾ ਆ 3 ਸੋ ਇਹਦਾ ਮਤਲਬ ਜਨਵਰੀ ਦੇ ਵਿੱਚ 3 ਔਡ ਡੇ ਹੋਣਗੇ ਸੋ ਇਸੇ ਤਰ੍ਹਾਂ ਹੀ ਫੈਬਰਰੀ ਦੇ ਵਿੱਚ ਜੇ ਤਾਂ ਉਹ ਲੀਪ ਈਅਰ ਆ ਫਿਰ ਤਾਂ ਉਹਦੇ ਵਿੱਚ 29 ਡੇਜ਼ ਹੋਣਗੇ ਜੇ ਨੋਨ ਲੀਪ ਈਅਰ ਆ 28 ਡੇਜ਼ ਹੋਣਗੇ ਸੋ 28 ਆ ਅਤੇ ਉਹ 7 ਦੇ ਨਾਲ ਪੂਰਾ ਪੂਰਾ ਡਿਵਿਜ਼ੀਬਲ ਆ ਸੋ ਇਹਦਾ ਮਤਲਬ ਨੋਨ ਲੀਪ ਈਅਰ ਦੇ ਵਿੱਚ 0 ਡੇ ਹੋਏਗਾ ਅਤੇ ਲੀਪ ਈਅਰ ਦੇ ਵਿੱਚ 1 ਡੇ ਹੋਏਗਾ ਸੋ ਇਸੇ ਤਰ੍ਹਾਂ ਹੀ ਮਾਰਚ ਦੇ ਵਿੱਚ 3 ਔਰਡਨਰੀ ਡੇਜ਼ ਹੋਣਗੇ ਸੋ 3 ਮਹੀਨਿਆਂ ਨੂੰ ਜਦੋਂ ਮੈਂ ਜੋੜ ਕਰ ਐਡ ਕਰਦਾ ਹਾਂ ਸੋ 3 + 3 6 ਲੀਪ ਈਅਰ ਦੇ ਵਿੱਚ ਕਿੰਨੇ ਜਿਹੜੇ ਆ ਔਰਡਨਰੀ ਡੇਜ਼ ਔਡ ਡੇਜ਼ ਹੋਣਗੇ ਦੈਟ ਇਜ਼ ਇਕੁਅਲ ਟੂ 0 ਅਤੇ ਨੋਨ ਲੀਪ ਈਅਰ ਜਿਹਨੂੰ ਆਪਾਂ ਔਰਡਨਰੀ ਈਅਰ ਕਹਿ ਦਿੰਦੇ ਹਾਂ ਸੋ ਉਹਦੇ ਵਿੱਚ 6 ਔਡ ਡੇ ਹੋਣਗੇ ਸੋ ਬਾਕੀ ਜਿਹੜਾ ਆ ਉਹ ਸਾਰਿਆਂ ਵਾਸਤੇ ਲੀਪ ਅਤੇ ਨੋਨ ਲੀਪ ਈਅਰ ਵਾਸਤੇ ਸੇਮ ਆ ਠੀਕ ਹੈ ਨਾ ਸੋ ਅਪ੍ਰੈਲ ਟੂ ਜੂਨ ਤੱਕ ਵੀ ਤੁਸੀਂ ਕੈਲਕੂਲੇਟ ਕਰ ਸਕਦੇ ਹਾਂ ਕਿ ਟੋਟਲ 91 ਡੇਜ਼ ਬਣਦੇ ਆ ਠੀਕ ਹੈ ਨਾ ਸੋ 91 ਨੂੰ ਜੇ ਮੈਂ 7 ਦੇ ਨਾਲ ਡਿਵਿਜ਼ੀਬਲ ਕਰਾਂ ਸੋ ਇਟ ਇਜ਼ ਕੰਪਲੀਟਲੀ ਡਿਵਿਜ਼ੀਬਲ ਸੋ ਇਹਦਾ ਮਤਲਬ ਕੀ ਹੈ ਕਿ ਉਹ 1293 ਇਹ 1274 1284 1287
करना है। सो ये कंप्लीटली डिविजिबल है, ठीक है ना। सो जीरो ऑड डेज आ गया सो इस केस के बच्चे। सो इस तरह जुलाई टू सितंबर तक भी एक ऑड डे है। सो ये तुसी सीरीज नू ऑर्डनरी डेज दे लई किदा याद कर सकते हैं, ऑर्डनरी ईयर दे लई 6011 ते लीप ईयर दे लई तुसी किदा याद कर सकते हैं 0011। कि तुहानू हर महीने की जिहड़ी कैलकुलेशन करन दी लोड़ नहीं, तुसी तीन तीन महीनियां दी जिहड़ी कैलकुलेशन आ उह सिद्धी सिद्धी जिहड़ी आ उह करके आ वाली सीरीज जिहड़ी आ इहनू याद कर सकते हैं। Now let us do our first question. What was the day of the week on 17th October 1991? कि 17 अक्टूबर 1991 नूं की वार होएगा। हुण इदां दे क्वेश्चन करन दे लई असीं सब तो पहले इन्हां नूं तीन हिस्सों दे विच ब्रेकआउट कर लांगे। सो फॉर एग्जाम्पल 1991 तक मैं की लिखांगा 1900 + 90 year + till 17th अक्टूबर। हूँ क्योंकि 1991 आप पूरा कंसिडर नहीं करना क्योंकि वो सानू 17 अक्टूबर तक जोड़े आ वो दिन कैलकुलेट करने हैं। सो इन्हों मैं तीन हिस्सों ब्रेकआउट कर लिया कि 1970 तक किन्ने ऑड डे हो, 90 साल किन्ने ऑड डे हो, 17 अक्टूबर तक जोड़े आड डे किन्ने हो। 1900 तक सूँ पता है कि वी हैव वन ऑड डे, जिस तरह मैं अपनी पिछले जी है स्लाइड के तुम दसिया है कि 1900 तक जोड़ा एक ऑड डे हों। हूँ 90 साल किन्ने ऑड डे आ रहे हैं उन्होंने आप किस तरह कैलकुलेट कर सकते हैं। 90 मैं 4 दे डिवाइड कराँगा, सो 22 * 4 = 88। सो लगभग ये साढ़े को 22 जोड़े आ वो लीप ईयर आ रहे हैं, तो बाकी जोड़े आ 90 दे जे मैं 22 माइनस करा सो दैट इज़ 68 जिहड़े ईयर आ दैट इज़ आवर ऑर्डनरी ईयर। हुण सानू पता है कि एक लीप ईयर दे विच दो ऑड डे हुंदे आ, सो इहनू मैं 2 दे नाल मल्टीप्लाई करांगा सो दैट इज़ इक्वल टू 44 ऑड डेज। सो 68 नू मैं 1 दे नाल मल्टीप्लाई करांगा ऑर्डनरी ईयर जिहड़े हैगे आ साडे, सो दैट इज़ इक्वल टू 68 ऑड डेज। सो इन्हां दोवां नू मैं ऐड करांगा 8 * 4 = 12 6 * 4 = 10 1 = 11। सो टोटल 112 ऑड डे जिहड़े आ साडे कोल ओह 90 सालां दे विच आ गए। सो इत्थे तक आपां कर लिया कि 1900 तक साडे कोल एक ऑड डे आ, 90 सालां दे साडे कोल 112 ऑड डे हो गए। हुण असीं जिहड़े आ 17 अक्टूबर तक कैलकुलेट करने आ कि किन्ने ऑड डे बनदे। हुण 17 अक्टूबर नूं मैं ब्रेकआउट कर लाँगा जिस तरह कि तुसीं देखना है कि 1991 जिहड़ा आ वैदर इट इज़ ए लीप ईयर और नॉट नॉन लीप ईयर जां ऑर्डनरी ईयर आ। हुण सानू पता है कि ये 4 दे नाल डिविजिबल नहीं आ, सो इहदा मतलब की है कि 1991 जिहड़ा आ दैट इज़ आवर ऑर्डनरी ईयर। सो इहदे विच ऑर्डनरी ईयर दा जिहड़ा तुहानू मैं साइकल दस्या होया आ दैट इज़ इक्वल टू 6011। सो जनवरी तो मार्च तक 6 ऑड डेज, अप्रैल टू जून तक 0 ऑड डेज, जुलाई अगस्त सितंबर तक एक ऑड डेज। सो इहदा मतलब की है कि जनवरी तो लैके सितंबर तक साढ़े कोल 6 ते 1 7 ऑड डेज आ गए, सो दैट इज़ फ्रॉम जनवरी टू सितंबर। सो इहनू मैं इत्थे लिख लाँगा, सो टोटल 7 ए आ गए। हुण बाकी रह गए अक्टूबर दे 17 दिन। 17 दिन नूं आपां किद्दां कर सकते हैं, 17 नूं मैं 4 दे नाल डिवाइड करदा जे 7 दे नाल, क्योंकि 7 दिनां बाद जिहड़ा है डे रिपीट हुंदा है। 7 * 2 = 14 ते बाकी साढ़े कोल 3 रिमेंडर जिहड़ा दैट इज़ 3 ऑड डे जिहड़े आ 17 दिनां दे विच साढ़े कोल होणगे। सो इस तरह जिहड़ा है इन्हां नूं मैं ब्रेक करके कर सकदा। हुण मैं टोटल इन्हां नूं एडिशन कर दाँगा, 112 + 1 = 113 ते 7 = 120 + 3 = 123। हुण 123 जिहड़ा आ उहनूं मैं फिर 7 दे नाल डिवाइड कराँगा, 7 * 7 = 5 7 * 7 = 49। सो रिमेंडर दे विच साडे कोल की आ रहा है दैट इज़ 4। सो इहदा मतलब की है कि साडे कोल 123 दिन किहदे बराबर आ गए, 17 हफ्ते तो पूरे पूरे कैंसल हो गए। सो बाकी जिन्ना रिमेंडर बचिया साडा दैट इज़ आवर 19 ऑड डे होणगे। सो इत्थे तक साडे कोल किन्ने ऑड डे आ गए दैट इज़ इक्वल टू
ਓਡ ਡੇ। ਸੋ 4 ਓਡ ਡੇ ਦਾ ਮਤਲਬ ਜਿਸ ਤਰ੍ਹਾਂ ਤੁਹਾਨੂੰ ਮੈਂ ਦੱਸਿਆ ਕਿ ਸੰਡੇ ਜਿਹਨੂੰ ਆਪਾਂ 0 ਓਡ ਡੇ ਕੰਸਿਡਰ ਕਰਦੇ ਹਾਂ, ਠੀਕ ਹੈ ਨਾ। ਸੋ ਇਸੇ ਤਰ੍ਹਾਂ ਉਹ ਸੀਰੀ ਤੋਂ ਤੁਸੀਂ ਕੈਲਕੂਲੇਟ ਕਰ ਸਕਦੇ ਹਾਂ ਕਿ ਜਿਹੜਾ 4 ਓਡ ਡੇ ਵਾਲੇ ਦਿਨ ਕੀ ਵਾਰ ਆ ਰਿਹਾ ਹੈ, ਦੈਟ ਇਜ਼ ਇਕੁਅਲ ਟੂ ਥਰਸਡੇ। ਸੋ ਆਵਰ ਆਪਸ਼ਨ, ਕਰੈਕਟ ਆਪਸ਼ਨ ਇਜ਼ ਆਪਸ਼ਨ ਡੀ। ਸੋ ਨੈਕਸਟ ਕੁਐਸਚਨ ਇਜ਼, ਟੂਡੇ ਇਜ਼ ਵੈਡਨਸਡੇ, 76th ਡੇ ਫਰੋਮ ਟੂਡੇ ਵਿਲ ਬੀ। ਕਿ ਜੇ ਕਹਿੰਦਾ ਅੱਜ ਬੁੱਧਵਾਰ ਆ ਅਤੇ ਅੱਜ ਤੋਂ 76 ਦਿਨਾਂ ਬਾਅਦ ਕਿਹੜਾ ਵਾਰ ਹੋਏਗਾ। ਸੋ ਇਹਦੇ ਵਿੱਚ ਵੀ ਤੁਸੀਂ ਕੀ ਕਰਨਾ ਕਿ ਜਿੰਨੇ ਦਿਨ ਸਾਨੂੰ ਅੱਗੇ ਦਿੱਤੇ ਆ, ਸੋ ਉਹਨੂੰ ਆਪਾਂ 7 ਦੇ ਨਾਲ ਡਿਵਾਈਡ ਕਰ ਲੈਣਾ। 7 ਦਾ ਆ 70, ਸੋ ਰਿਮਾਈਂਡਰ ਕਿੰਨਾ ਬਚ ਗਿਆ ਸਾਡੇ ਕੋਲ, 6। ਸੋ ਕਹਿਣ ਦਾ ਮਤਲਬ ਕੀ ਹੈ ਕਿ 6 ਓਡ ਡੇ ਅਸੀਂ ਦੇਖ ਲੈਣੇ ਆ ਕਿ ਉਦਣ ਤੋਂ ਆਪਾਂ 6 ਦਿਨ ਅੱਗੇ ਲੈ ਕੇ ਚਲ ਜਾਣਾ। ਸੋ ਫਾਰ ਐਗਜ਼ਾਮਪਲ, ਜੇ ਮੇਰੇ ਕੋਲ ਅੱਜ ਬੁੱਧਵਾਰ ਆ ਅਤੇ ਬੁੱਧਵਾਰ ਤੋਂ ਅੱਗੇ 6 ਦਿਨ ਮੈਂ ਲੈ ਜਾਣੇ ਆ, 1, 2, 3, 4, 5 ਅਤੇ 6। ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਸੋਮਵਾਰ ਅਤੇ ਮੰਗਲਵਾਰ। ਸੋ ਉਸ ਦਿਨ ਮੇਰੇ ਕੋਲ ਕੀ ਵਾਰ ਹੋਏਗਾ, ਟਿਊਜ਼ਡੇ ਹੋਏਗਾ, ਜਿਹਨੂੰ ਆਪਾਂ ਮੰਗਲਵਾਰ ਕਹਿੰਦੇ ਹਾਂ। ਸੋ ਨੈਕਸਟ ਕੁਐਸਚਨ ਇਜ਼ ਕਿ 21 ਜੂਨ 2016 ਨੂੰ ਕਹਿੰਦਾ ਟਿਊਜ਼ਡੇ ਹੈ, ਅਤੇ ਵੱਟ ਡੇ ਆਫ ਦੀ ਵੀਕ ਵਾਸ 21 ਜੂਨ 2015। ਹੁਣ ਕਹਿੰਦਾ ਕਿ 21 ਜੂਨ 2016 ਨੂੰ ਮੰਗਲਵਾਰ ਹੈ ਅਤੇ 21 ਜੂਨ 2015 ਨੂੰ ਕੀ ਵਾਰ ਹੋਏਗਾ। ਹੁਣ ਜੇ ਤੁਸੀਂ ਇੱਥੇ ਧਿਆਨ ਨਾਲ ਦੇਖੋ, 21 ਜੂਨ 2015 ਤੋਂ 21 ਜੂਨ 2016 ਜਿਹੜਾ ਆ ਉਹ ਪੂਰਾ ਪੂਰਾ 1 ਸਾਲ ਬਣਦਾ ਆ, ਕਿਉਂਕਿ ਸੇਮ ਡੇ ਆ, 21 ਜੂਨ, ਇੱਧਰ ਵੀ 21 ਜੂਨ ਆ, ਇੱਧਰ ਵੀ 1, ਪੂਰਾ ਪੂਰਾ 1 ਸਾਲ ਬਣਦਾ ਆ। ਹੁਣ ਤੁਸੀਂ ਇਹਦੇ ਵਿੱਚ ਦੇਖੋ ਕਿ 21 ਜੂਨ ਤੋਂ ਬਾਅਦ ਜਦੋਂ ਆਪਾਂ ਜੂਨ 2016 ਵੱਲ ਮੂਵ ਕਰਦੇ ਹਾਂ ਤਾਂ 2016 ਜਿਹੜਾ ਆ ਉਹ ਸਾਨੂੰ ਪਤਾ ਆ ਦੈਟ ਇਜ਼ ਏ ਲੀਪ ਈਅਰ, ਬਿਕੋਜ਼ 2016 ਜਿਹੜਾ ਆ ਇਟ ਇਜ਼ ਡਿਵਿਜ਼ੀਬਲ ਬਾਏ 4, 4 5 20, 4 4 16, ਠੀਕ ਹੈ ਨਾ। ਸੋ ਇਹਦਾ ਮਤਲਬ ਕੀ ਆ ਕਿ 2016 ਦੇ ਵਿੱਚ ਜਿਹੜਾ ਆ 1 ਆਰਡੀਨਰੀ ਡੇ, ਜਿਹੜਾ 2 ਓਡ ਡੇ ਹੋਣਗੇ, ਠੀਕ ਆ। ਸੋ 2 ਓਡ ਡੇ ਜਿਹੜੇ ਆ ਉਹ ਹੋਣਗੇ, ਇਹਦਾ ਮਤਲਬ ਕੀ ਆ ਕਿ 2 ਦਿਨ ਆਪਾਂ ਅੱਗੇ ਲੈ ਜਾਣਾ। ਹੁਣ 21 ਜੂਨ ਨੂੰ ਸਾਨੂੰ ਦਿੱਤਾ ਹੋਇਆ, 2016 ਨੂੰ ਟਿਊਜ਼ਡੇ ਦਿੱਤਾ ਹੋਇਆ, ਅਤੇ ਇਹਦਾ ਮਤਲਬ 2 ਦਿਨ ਆਪਾਂ ਪਿੱਛੇ ਲੈ ਕੇ ਜਾਣਾ ਹੁਣ ਇੱਧਰ ਨੂੰ। ਸੋ ਉਸ ਦਿਨ 2 ਦਿਨ ਪਿੱਛੇ ਲੈ ਕੇ ਜਾਵਾਂਗੇ ਅਤੇ ਉਸ ਦਿਨ ਕੀ ਵਾਰ ਹੋਏਗਾ, ਦੈਟ ਇਜ਼ ਸੰਡੇ, ਕਿਉਂਕਿ ਸੰਡੇ ਤੋਂ 2 ਓਡ ਡੇ ਆਪਾਂ ਅੱਗੇ ਨੂੰ ਐਡ ਕਰਨੇ ਨਾ। ਸੋ ਸੰਡੇ ਤੋਂ 2 ਓਡ ਡੇ ਐਡ ਕਰਾਂਗੇ ਅਤੇ ਤਾਂ ਹੀ ਮੰਗਲਵਾਰ ਬਣੇਗਾ ਨਾ। ਸੋ ਇਹਦਾ ਮਤਲਬ ਕੀ ਆ ਕਿ 21 ਜੂਨ 2015 ਨੂੰ ਕੀ ਵਾਰ ਹੋਏਗਾ, ਉਸ ਦਿਨ ਜਿਹੜਾ ਆ ਸੰਡੇ ਸੀ। ਸੋ ਆਵਰ ਨੈਕਸਟ ਕੁਐਸਚਨ ਇਜ਼, ਲਾਸਟ ਡੇ ਆਫ ਸੈਂਚਰੀ ਕੈਨੋਟ ਬੀ। ਸੋ ਇਹ ਵੀ ਕਾਫੀ ਇੰਪੋਰਟੈਂਟ ਕੁਐਸਚਨ ਆ, ਟ੍ਰਿਕੀ ਕੁਐਸਚਨ ਆ। ਸੋ ਜਿਸ ਤਰ੍ਹਾਂ ਤੁਹਾਨੂੰ ਮੈਂ ਦੱਸਿਆ ਕਿ ਹਰ 100 ਸਾਲਾਂ ਬਾਅਦ ਜਿਹੜੇ ਆ ਕਿੰਨੇ ਆਰਡੀਨਰੀ ਡੇ, ਓਡ ਡੇ ਐਡ ਹੋ ਜਾਂਦੇ ਆ, ਦੈਟ ਇਜ਼ 5। ਸੋ 200 ਸਾਲਾਂ ਬਾਅਦ ਕਿੰਨੇ ਓਡ ਡੇ ਐਡ ਹੋ ਜਾਂਦੇ ਆ, 3। 300 ਸਾਲਾਂ ਬਾਅਦ ਕਿੰਨੇ ਓਡ ਡੇ ਐਡ ਹੋ ਜਾਂਦੇ ਆ, ਦੈਟ ਇਜ਼ 1। ਐਂਡ 400 ਸਾਲਾਂ ਬਾਅਦ ਕਿੰਨੇ ਓਡ ਡੇ ਐਡ ਹੋ ਜਾਂਦੇ ਆ, 0। ਸੋ ਇਸੇ ਤਰ੍ਹਾਂ ਹੀ ਇਹ ਸੀਰੀ ਜਿਹੜੀ ਆ ਰਿਪੀਟ ਹੁੰਦੀ ਰਹਿੰਦੀ ਆ। 500 ਦਾ ਮਤਲਬ ਕੀ ਆ, 400 + 100। ਸੋ 500 ਸਾਲਾਂ ਬਾਅਦ ਫਿਰ 3 ਓਡ ਡੇ ਹੋਣਗੇ, 600 ਸਾਲਾਂ 5 ਓਡ ਡੇ ਹੋਣਗੇ, 600 ਸਾਲਾਂ ਬਾਅਦ 3, 700 ਬਾਅਦ 1, 800 ਬਾਅਦ ਫਿਰ 0 ਆ ਜਾਏਗਾ, ਠੀਕ ਹੈ ਨਾ। ਸੋ ਇਸੇ ਤਰ੍ਹਾਂ ਕਿ ਸੈਂਚਰੀ ਦੇ ਵਿੱਚ 5 ਓਡ ਡੇ ਦਾ ਮਤਲਬ ਕੀ ਹੈ ਕਿ 5 ਓਡ ਡੇ ਉਸ ਦਿਨ ਫਰਾਈਡੇ ਹੋਏਗਾ, 3 ਓਡ ਡੇ ਦਾ ਮਤਲਬ ਕੀ ਆ ਕਿ ਉਸ ਦਿਨ ਵੈਡਨਸਡੇ ਹੋਏਗਾ, 1 ਓਡ ਡੇ ਦਾ ਮਤਲਬ ਕੀ ਆ ਕਿ ਉਸ ਦਿਨ ਮੰਡੇ ਹੋਏਗਾ, 0 ਓਡ ਡੇ ਦਾ ਮਤਲਬ ਕੀ ਆ ਕਿ ਉਸ ਦਿਨ ਸੰਡੇ ਹੋਏਗਾ। ਸੋ ਇਹਦੇ ਵਿੱਚ ਆਪਸ਼ਨ ਕੀ ਹੈ, ਸਾਨੂੰ ਫਰਾਈਡੇ ਵੀ ਦਿੱਤਾ ਹੋਇਆ, ਸੋ ਇਹਦਾ ਮਤਲਬ ਇਹ ਆਪਸ਼ਨ ਨਹੀਂ ਹੋ ਸਕਦੀ, ਕਿਉਂਕਿ ਉਹਨਾਂ ਨੇ ਪੁੱਛਿਆ ਕੀ ਹੈ, ਕੈਨ ਨੋਟ ਬੀ, ਠੀਕ ਹੈ ਨਾ। ਸੋ ਵੈਡਨਸਡੇ ਵੀ ਹੋ ਸਕਦਾ, ਇਹਦਾ ਮਤਲਬ ਇਹ ਵੀ ਨਹੀਂ ਹੋਏਗਾ, ਮੰਡੇ ਵੀ ਹੋ ਸਕਦਾ। ਸੋ ਜਿਹੜਾ ਸੈਂਚਰੀ ਦਾ ਜਿਹੜਾ ਅਖੀਰਲਾ ਦਿਨ ਆ ਉਹ ਕੀ ਨਹੀਂ ਹੋ ਸਕਦਾ, ਉਹ ਟਿਊਜ਼ਡੇ ਨਹੀਂ ਹੋ ਸਕਦਾ, ਹੋਰ ਇਹਦੇ ਵਿੱਚ ਕੀ ਆਉਂਦਾ, ਉਹ ਥਰਸਡੇ ਨਹੀਂ ਹੋ ਸਕਦਾ, ਉਹ ਸੈਚਰਡੇ ਨਹੀਂ ਹੋ ਸਕਦਾ। ਸੋ ਤੁਹਾਨੂੰ ਇਹਦੇ ਬਾਰੇ ਪਤਾ ਹੋਣਾ ਚਾਹੀਦਾ ਕਿ ਸੈਂਚਰੀ ਦੇ ਵਿੱਚ
ਹਰ ਸੈਂਚਰੀ ਬਾਅਦ ਜਿਹੜੇ ਆ ਇਹ ਚਾਰ ਤਰ੍ਹਾਂ ਦੇ ਦਿਨ ਜਿਹੜੇ ਆ ਉਹ ਹੋ ਸਕਦੇ ਆ। ਨਾ ਤਾਂ ਸੈਂਚਰੀ ਦੇ ਬਾਅਦ ਮੰਗਲਵਾਰ ਹੋ ਸਕਦਾ, ਨਾ ਵੀਰਵਾਰ ਹੋ ਸਕਦਾ, ਅਤੇ ਨਾ ਹੀ ਸੈਚਰਡੇ ਹੋ ਸਕਦਾ। ਠੀਕ ਆ, ਸੋ ਆਵਰ ਆਪਸ਼ਨ, ਕਰੈਕਟ ਆਪਸ਼ਨ ਫਾਰ ਦਿਸ ਕੁਐਸਚਨ ਇਜ਼ ਦੈਟ ਇਜ਼ ਟਿਊਜ਼ਡੇ। ਹੁਣ ਇਹਦੇ ਵਿੱਚ ਉਹਨਾਂ ਨੇ ਕੀ ਪੁੱਛਿਆ ਹੋਇਆ, ਵਟ ਇਜ਼ ਦੀ ਮਿਨੀਮਮ ਸਮ ਆਫ ਨੰਬਰ ਆਫ ਸੈਚਰਡੇਜ਼ ਐਂਡ ਸੰਡੇ ਇਨ ਏ ਲੀਪ ਈਅਰ। ਹੁਣ ਕਹਿੰਦਾ ਕਿ ਇੱਕ ਲੀਪ ਈਅਰ ਦੇ ਵਿੱਚ ਟੋਟਲ ਘੱਟੋ ਘੱਟ ਕਿੰਨੇ ਸ਼ਨੀਵਾਰ ਅਤੇ ਕਿੰਨੇ ਐਤਵਾਰ ਹੋ ਸਕਦੇ ਆ। ਹੁਣ ਸਾਨੂੰ ਪਤਾ ਹੈ ਕਿ 365 ਜਾਂ 366 ਜਿਹੜੇ ਆ ਉਹਦੇ ਵਿੱਚ 52 ਹਫ਼ਤੇ ਹੁੰਦੇ ਆ। ਠੀਕ ਆ ਨਾ, 52 ਵੀਕਸ ਹੁੰਦੇ ਆ, ਪਲੱਸ ਲੀਪ ਈਅਰ ਦੀ ਜੇ ਆਪਾਂ ਗੱਲ ਕਰੀਏ ਤਾਂ ਪਲੱਸ 2 ਡੇਜ਼ ਹੁੰਦੇ ਉਹਦੇ 'ਚ, ਜਿਹਨੂੰ ਆਪਾਂ 2 ਔਡ ਡੇਜ਼ ਕਹਿ ਦਿੰਦੇ ਹਾਂ। ਹੁਣ 52 ਹਫ਼ਤੇ ਆ, ਇਹਦਾ ਮਤਲਬ 52 ਹੀ ਸ਼ਨੀਵਾਰ ਹੋਣਗੇ ਉਹਦੇ 'ਚ, ਅਤੇ 52 ਹੀ ਐਤਵਾਰ ਹੋਣਗੇ, ਕਿਉਂਕਿ ਸਾਨੂੰ ਪਤਾ ਹੈ ਕਿ ਇੱਕ ਹਫ਼ਤੇ ਦੇ ਵਿੱਚ ਇਹ ਰਿਪੀਟ ਹੁੰਦੇ, ਇੱਕ ਹਫ਼ਤੇ 'ਚ ਸੈਚਰਡੇ ਇਹ ਸੰਡੇ, ਇਹਨੂੰ ਆਪਾਂ ਸੰਡੇ ਕਹਿ ਦਿੰਦੇ। ਹੁਣ ਮਿਨੀਮਮ ਪੁੱਛਿਆ ਇਹਦਾ, ਉਹ ਜਿਹੜੇ ਬਾਕੀ ਦੇ 2 ਦਿਨ ਬਚਦੇ ਆ ਉਹਦੇ ਵਿੱਚ ਹੋ ਸਕਦਾ ਕਿ ਉਹ ਸੈਚਰਡੇ ਸੰਡੇ ਤੋਂ ਇਲਾਵਾ ਕੋਈ ਹੋਰ ਦਿਨ ਹੋਏ। ਠੀਕ ਹੈ ਨਾ, ਸੋ ਟੋਟਲ ਸਾਡੇ ਕੋਲ ਕਿੰਨੇ ਘੱਟੋ ਘੱਟ ਇੱਕ ਲੀਪ ਈਅਰ ਦੇ ਵਿੱਚ ਸੈਚਰਡੇ ਸੰਡੇ ਹੋ ਸਕਦੇ ਆ, ਸੋ ਦੈਟ ਇਜ਼ 104। ਹੁਣ ਇਹਦੇ ਵਿੱਚ ਤੁਸੀਂ ਇੱਕ ਗੱਲ ਦਾ ਧਿਆਨ ਦਿਓ ਕਿ ਜੇ ਉਹਨਾਂ ਨੇ ਇੱਥੇ ਮਿਨੀਮਮ ਦੀ ਜਗ੍ਹਾ ਦੇ ਉੱਤੇ ਮੈਕਸੀਮਮ ਪੁੱਛਿਆ ਹੁੰਦਾ, ਜੇ ਉਹਨਾਂ ਨੇ ਪੁੱਛਿਆ ਹੁੰਦਾ ਵਟ ਇਜ਼ ਦੀ ਮੈਕਸੀਮਮ ਸਮ ਆਫ ਸੈਚਰਡੇਜ਼ ਐਂਡ ਸੰਡੇਜ਼ ਇਨ ਏ ਲੀਪ ਈਅਰ, ਸੋ ਉਸ ਕੇਸ ਦੇ ਵਿੱਚ ਅਸੀਂ ਇਹ ਮੈਕਸੀਮਮ ਪ੍ਰੋਬੇਬਿਲਿਟੀ ਕੰਸਿਡਰ ਕਰਨੀ ਸੀ ਕਿ ਉਹ ਜਿਹੜੇ ਬਾਕੀ ਦੇ 2 ਦਿਨ ਬਚਦੇ ਆ ਉਹ ਸੈਚਰਡੇ ਅਤੇ ਸੰਡੇ ਹੋ ਸਕਦੇ ਆ। ਸੋ ਇਹਦਾ ਵਿੱਚ ਮੈਕਸੀਮਮ ਦੇ ਵਿੱਚ ਸਾਡੇ ਕੋਲ ਕਿਹੜੀ ਆਪਸ਼ਨ ਸਹੀ ਹੋਣੀ ਸੀ, ਤਦ ਸਾਡੇ ਕੋਲ ਜਿਹੜੀ ਆ ਆਪਸ਼ਨ ਨੰਬਰ ਸੀ ਜਿਹੜੀ ਆ ਉਹ ਸਹੀ ਹੋਣੀ ਸੀ। ਸੋ ਥੋੜ੍ਹਾ ਜਿਹਾ ਕੁਐਸਚਨ ਨੂੰ ਜਦੋਂ ਤੁਸੀਂ ਪੜ੍ਹਦੇ ਆ ਸੋ ਉਹਨੂੰ ਅੰਡਰਸਟੈਂਡ ਕਰਕੇ ਜੇ ਤੁਸੀਂ ਸੋਲਵ ਕਰੋ ਤਾਂ ਆਈ ਥਿੰਕ ਕਿ ਤੁਸੀਂ ਜਿਹੜੇ ਆ ਉਹਨੂੰ ਜਲਦੀ ਜਿਹੜਾ ਆ ਉਹ ਆਪਣੇ ਮੁਕਾਮ ਤੱਕ ਪਹੁੰਚ ਸਕਦੇ ਆ। ਸੋ ਕੈਲੰਡਰ ਫਾਰ ਦੀ ਈਅਰ 2015 ਵਿਲ ਬੀ ਸੇਮ ਫਾਰ ਦੀ ਈਅਰ। ਹੁਣ ਉਹ ਕਹਿੰਦਾ ਕਿ ਜਿਹੜਾ 2015 ਦੇ ਵਿੱਚ ਕੈਲੰਡਰ ਸੀਗਾ ਉਹ ਕਿਹੜੇ ਇਹਨਾਂ ਦੇ ਵਿੱਚੋਂ ਕਿਹੜੇ ਸਾਲ ਦੇ ਵਿੱਚ ਉਹ ਸੇਮ ਕੈਲੰਡਰ ਜਿਹੜਾ ਆ ਉਹ ਰਿਪੀਟ ਹੋਏਗਾ। ਹੁਣ ਇੱਦਾਂ ਦੇ ਕੁਐਸਚਨ ਜਿਹੜੇ ਆ ਉਹ ਤੁਸੀਂ ਕੈਲਕੂਲੇਟ ਕਰਨੇ ਆ ਕਿ 7 ਜਿੱਥੇ ਜਿੰਨੇ ਸਾਲਾਂ ਬਾਅਦ 7 ਜਿਹੜੇ ਔਡਰੇ ਤੁਹਾਡੇ ਕੋਲ ਆ ਗਏ, ਸੋ ਇਹਦਾ ਮਤਲਬ ਕੀ ਹੈ ਕਿ 7 ਜਿਹੜਾ ਹੈ ਪੂਰਾ ਕੰਪਲੀਟ ਡਿਵੀਜ਼ੀਬਲ ਆ, ਸੋ ਉਹਨੂੰ ਆਪਾਂ 0 ਔਡੇ ਕਵਾਂਗੇ। ਸੋ ਉਹਨੂੰ 0 ਔਡੇ ਤੋਂ ਤੁਸੀਂ ਦੱਸ ਸਕਦੇ ਆ ਕਿ ਕਿੰਨੇ ਸਾਲਾਂ ਬਾਅਦ ਜਿਹੜਾ ਆ ਉਹ ਜਿਹੜਾ ਹੈ ਸਾਲ ਰਿਪੀਟ ਹੋ ਰਿਹਾ ਹੈ। ਠੀਕ ਹੈ ਨਾ, ਜੇ 7 ਨਹੀਂ ਆਉਂਦਾ ਤਾਂ ਤੁਸੀਂ ਫਿਰ ਅੱਗੇ 14 ਦੇਖ ਸਕਦੇ ਆ ਜਾਂ 21 ਦੇਖ ਸਕਦੇ ਆ, ਸੋ ਐਂਡ ਸੋ, ਕਿ ਤੁਹਾਡੀ ਕੈਲਕੂਲੇਸ਼ਨ ਜਿਹੜੀ ਆ ਇਟ ਸ਼ੁੱਡ ਬੀ ਡਿਵੀਜ਼ੀਬਲ ਬਾਏ 7। ਹੁਣ ਫਾਰ ਐਗਜ਼ਾਮਪਲ ਉਹਨਾਂ ਨੇ ਕੀ ਕਿਹਾ ਕਿ 2015 ਦੇ ਵਿੱਚ ਅਸੀਂ ਇੱਕ ਔਡ ਡੇ ਕੰਸਿਡਰ ਕਰਾਂਗੇ, 2016 ਲੀਪ ਈਅਰ ਆ ਸੋ ਉਹਦੇ 2 ਔਡ ਡੇ ਕੰਸਿਡਰ ਕਰਾਂਗੇ, 2017 ਉਹਦੇ ਔਡ ਡੇ ਕੰਸਿਡਰ ਕਰਾਂਗੇ, 2018 ਇਹ ਵੀ ਔਰਡਨਰੀ ਈਅਰ ਆ ਉਹਦਾ ਵੀ ਇੱਕ ਈਅਰ ਇੱਕ ਡੇ ਕੰਸਿਡਰ ਕਰਾਂਗੇ। ਹੁਣ ਤੁਸੀਂ ਐਡ ਕਰਕੇ ਦੇਖ ਲਓ, 2 ਅਤੇ 1 3 ਅਤੇ 1 4 1 5 1 6 6 ਤੋਂ ਬਾਅਦ ਫਿਰ 2020 ਜਿਹੜਾ ਆ ਉਹ ਲੀਪ ਈਅਰ ਆ ਗਿਆ, ਉਹਦੇ 2 ਔਰਡਨਰੀ ਡੇ ਕੰਸਿਡਰ ਕਰ ਰਹੇ, 6 ਤੋਂ ਬਾਅਦ 2 8 ਆ ਗਏ, ਸੋ ਇਹਦਾ ਮਤਲਬ ਇੱਥੇ 7 ਦੇ ਨਾਲ ਸਾਡੇ ਤੱਕ ਸਾਡੇ ਕੋਲ ਡਿਵੀਜ਼ੀਬਲ ਕੋਈ ਵੀ ਨੰਬਰ ਨਹੀਂ ਆ ਰਿਹਾ। ਸੋ ਜਦ ਤੱਕ 7 ਦੇ ਨਾਲ ਡਿਵੀਜ਼ੀਬਲ ਨੰਬਰ ਨਹੀਂ ਆਉਂਦਾ ਉਦੋਂ ਤੱਕ ਅਸੀਂ ਐਡ ਕਰੀ ਜਾਣੇ ਆ। 2022 ਵੀ ਔਰਡਨਰੀ ਈਅਰ ਆ, ਉਹਦੇ 'ਚ 1 ਡੇ ਐਡ ਕਰ ਦਾਂਗੇ, 23 'ਚ ਵੀ 1 ਡੇ ਐਡ ਕਰ ਦਾਂਗੇ, 24 'ਚ 2 ਐਡ ਕਰ ਦਾਂਗੇ, ਸੋ ਇਸੇ ਤਰ੍ਹਾਂ ਹੀ 25 ਦੇ ਵਿੱਚ। ਹੁਣ ਤੁਸੀਂ ਇਹਨਾਂ ਨੂੰ ਟੋਟਲ ਐਡ ਕਰੋ, 1 ਪਲੱਸ 2 3 ਪਲੱਸ 4 1 4 ਇੱਥੇ ਤੱਕ 5 1 6 ਅਤੇ 2 8 1 9 10 11 2 13 ਅਤੇ 1 14। ਸੋ 2015 ਤੋਂ ਲੈ ਕੇ 2025 ਤੱਕ ਸਾਡੇ ਕੋਲ 14 ਔਡ ਡੇ ਜਿਹੜੇ ਆ ਆ ਗਏ। ਹੁਣ 14 ਜਿਹੜਾ ਆ ਉਹ ਕੀ ਆ, 7 ਦੇ ਨਾਲ ਡਿਵੀਜ਼ੀਬਲ ਆ, ਸੋ ਇਹਦਾ ਮਤਲਬ ਕੀ ਆ ਕਿ 2025 ਬਾਅਦ ਹੁਣ ਉਹ ਕੀ ਕਹਿ ਰਿਹਾ, ਸੋ ਦੱਸ ਬਾਈ ਕੰਪਲੀਟਿੰਗ ਦੀ ਈਅਰ 2025 ਦੇਰ ਆਰ 0 ਔਡ ਡੇਜ਼ ਵਿਦ ਰੈਫਰੈਂਸ ਟੂ ਈਅਰ 2015। ਸੋ ਇਹਦਾ ਮਤਲਬ ਕੀ ਆ ਕਿ ਨੈਕਸਟ ਈਅਰ ਇਜ਼ 2026। ਸੋ ਇਹਦਾ ਮਤਲਬ ਕੀ ਆ ਕਿ 2015 ਅਤੇ 2026 ਦਾ ਜਿਹੜਾ ਬੋਥ ਆਰ ਨੋਨ ਲੀਪ ਈਅਰ, ਸੋ ਦੇਅਰਫੋਰ ਕੈਲੰਡਰ ਆਫ 2026 ਜਿਹੜਾ ਆ ਉਹ ਫਿਰ ਜਿਹੜਾ ਆ ਉਹ 14 ਸਾਲਾਂ ਬਾਅਦ ਰਿਪੀਟ ਹੋ ਜਾਏਗਾ। ਠੀਕ ਹੈ ਨਾ, ਸੋ ਜਿਸ ਤਰ੍ਹਾਂ ਆਪਾਂ 14
ਓਰਡਨਰੀ ਡੇ ਕੈਲਕੂਲੇਟ ਕਿ ਇਹ 14 ਸਾਲਾਂ ਬਾਅਦ ਨਹੀਂ। ਸੋ 2015 ਤੋਂ ਬਾਅਦ ਜਿਹੜਾ ਆ ਉਹ 2026 ਦਾ ਜਿਹੜਾ ਕੈਲੰਡਰ ਆ ਉਹ ਰਿਪੀਟ ਹੋਏਗਾ। ਹੁਣ ਇਹਦੇ ਵਿੱਚ ਤੁਸੀਂ ਦੇਖੋ ਕਿ ਜੇ ਫਾਰ ਐਗਜ਼ਾਮਪਲ ਸਾਨੂੰ ਇੱਥੇ 2015 ਦੀ ਬਜਾਏ 2014 ਦਿੱਤਾ ਹੁੰਦਾ, ਹੁਣ ਤੁਸੀਂ 2014 ਦਾ ਇੱਕ ਔਡ ਡੇ ਲੈਣਾ ਸੀ, 2015 ਦਾ ਇੱਕ ਔਡ ਡੇ ਲੈਣਾ ਸੀ, 16 ਦੇ ਤੁਸੀਂ 2 ਔਡ ਡੇ ਲੈਣੇ ਸੀ, 17 ਦਾ ਇੱਕ ਔਡ ਡੇ ਲੈਣਾ ਸੀ, 18 ਦਾ ਇੱਕ ਔਡ ਡੇ ਲੈਣਾ ਸੀ, ਠੀਕ ਹੈ ਨਾ। ਸੋ 2, 4, 6 ਅਤੇ 19 ਦਾ ਇੱਕ ਔਡ ਡੇ ਲੈਣਾ ਸੀ, 7। ਸੋ ਟੋਟਲ ਇਹ 7 ਹੋ ਗਏ। ਸੋ ਇਹਦਾ ਮਤਲਬ ਕੀ ਆ ਕਿ 2014 ਤੋਂ ਬਾਅਦ 19 ਤੋਂ ਬਾਅਦ ਕਿਹੜਾ ਈਅਰ ਆ ਰਿਹਾ, 2020। ਸੋ 2014 ਤੋਂ ਬਾਅਦ ਜਿਹੜਾ ਕੈਲੰਡਰ ਰਿਪੀਟ ਹੋਣਾ ਸੀ 2020 ਦਾ ਵੀ ਉਹੀ ਕੈਲੰਡਰ ਹੋਣਾ ਸੀ। ਸੋ ਕੈਲਕੂਲੇਸ਼ਨਸ ਕਈ ਵਾਰੀ ਜਿਹੜੀ ਆ ਉਹ 7 ਦੀ ਜਿੱਥੇ ਡਿਵੀਜ਼ੀਬਲ ਹੋ ਗਈ ਉੱਥੇ ਆਪਾਂ ਸਟੋਪ ਕਰਕੇ ਉੱਤੋਂ ਅਗਲਾ ਜਿਹੜਾ ਈਅਰ ਆ ਉਹਨੂੰ ਕੰਸਿਡਰ ਕਰ ਲੈਣਾ ਆ। ਸੋ ਪ੍ਰੈਕਟਿਸ ਕੁਐਸਚਨ ਫਾਰ ਟੂ ਡੇਜ਼, ਸੋ ਦੀਜ਼ ਆਰ ਵੈਰੀ ਮੱਚ ਇੰਪੋਰਟੈਂਟ ਕੁਐਸਚਨ। ਸੋ ਇਹਨਾਂ ਦੀ ਪ੍ਰੈਕਟਿਸ ਤੁਸੀਂ ਜ਼ਰੂਰ ਕਰੋ ਅਤੇ ਆਪਣੇ ਜਿਹੜੇ ਆਂਸਰ ਆ ਉਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਛੱਡੋ। ਸੋ ਮੈਂ ਇਹਨਾਂ ਦੇ ਜਿਹੜੇ ਆਂਸਰ ਆ ਉਹ 1 ਜਾਂ 2 ਦਿਨਾਂ ਦੇ ਵਿੱਚ ਜਿਹੜੇ ਆ ਉਹ ਕਮੈਂਟ ਬਾਕਸ ਦੇ ਵਿੱਚ ਤੁਹਾਨੂੰ ਪੋਸਟ ਕਰ ਦਾਂਗਾ। ਸੋ ਪ੍ਰੈਕਟਿਸ ਜਿਹੜੀ ਆ ਜਿੱਦਾਂ ਦੇ ਕੁਐਸਚਨ ਵੀ ਆਪਾਂ ਕਰਾਉਂਦੇ ਹਾਂ ਉਹਦੀ ਤੁਸੀਂ ਜ਼ਰੂਰ ਕਰੋ, ਸੋ ਦੈਨ ਯੂ ਕੈਨ ਕੀਪ ਯੂਅਰ ਸੈਲਫ ਪਰਫੈਕਟ। ਸੋ ਆਈ ਹੋਪ ਕਿ ਤੁਸੀਂ ਜਿਹੜਾ ਅੱਜ ਦਾ ਲੈਕਚਰ ਆ ਉਹਨੂੰ ਇੰਜੋਏ ਕੀਤਾ ਐਂਡ ਪ੍ਰੋਪਰ ਤੁਹਾਨੂੰ ਸਮਝ ਆਈ ਹੋਏਗੀ। ਸੋ ਟਿਲ ਦੈਨ ਗੁੱਡ ਬਾਏ, ਸੀ ਯੂ ਇਨ ਦੀ ਨੈਕਸਟ ਲੈਕਚਰ।